ਪੰਜਾਬ ਖੁਸ਼ਹਾਲੀ ਦਾ ਦੂਸਰਾ ਨਾਂ, ਪੰਜਾਬ ਹਾਸਿਆਂ, ਖੇਡਿਆਂ, ਨੱਚਦਿਆਂ, ਗਾਉਂਦਿਆਂ, ਜਿਉਂਦਿਆਂ ਵਸਦਿਆਂ ਦੀ ਧਰਤੀ। ਸਰਬੱਤ ਦਾ ਭਲਾ ਵਿੱਚ ਯਕੀਨ ਰੱਖਣ ਵਾਲਾ ਪੰਜਾਬ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਜ਼ਿਆਦਾ ਕੁਝ ਵਹਿਮਾਂ ਭਰਮਾਂ ਵਿੱਚ ਰਹਿਣ ਵਾਲੇ ਲੋਕਾਂ ਦੀ ਸੋਚ ਦਾ ਸ਼ਿਕਾਰ ਬਣਦਾ ਜਾ ਰਿਹਾ ਹੈ। ਪੰਜਾਬ ਦੇ ਇਹਨਾਂ ਸਾਰੇ ਹਾਲਾਤਾਂ 'ਤੇ ਚਾਨਣਾ ਪਾਉਣ ਲਈ ਅੱਜ ਸਾਡੇ ਨਾਲ ਹਨ ਪੰਜਾਬ ਦੇ ਉੱਘੇ ਚਿੰਤਕ ਅਤੇ ਸਮਾਜ ਸੁਧਾਰਕ ਸਰਦਾਰ ਬਲਜੀਤ ਸਿੰਘ ਆਜ਼ਾਦ, ਜੋ ਕਿ ਪ੍ਰਧਾਨ ਹਨ ਪਬਲਿਕ ਜਾਗ੍ਰਿਤੀ ਮਿਸ਼ਨ ਦੇ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਨੂੰ ਇੱਕ ਖਾਸ ਤਬਕੇ ਦੁਆਰਾ ਲਗਾਤਾਰ ਬਦਨਾਮ ਕੀਤਾ ਜਾ ਰਿਹਾ ਹੈ। ਕੁਛ ਲੋਕ ਨੇ ਜਿਹੜੇ ਸੱਚ ਨੂੰ ਸੱਚ ਮੰਨਦੇ ਨੇ, ਕੁਛ ਲੋਕ ਨੇ ਜਿਹੜੇ ਸੱਤਾ ਨੂੰ ਸੱਚ ਮੰਨਦੇ ਨੇ, ਅਤੇ ਕੁਛ ਲੋਕ ਨੇ ਜਿਹੜੇ ਵਹਿਮ 'ਚ ਜ਼ਿੰਦਗੀ ਜਿਉਂਦੇ ਨੇ। ਅਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਸਾਡੇ ਪੰਜਾਬੀ ਨੇ, ਕੁਛ ਚਾਹੇ ਜਿਹੜੇ ਲਗਾ ਲਓ 20 ਸਾਲ ਪਹਿਲਾਂ ਗਏ ਨੇ, ਚਾਹੇ 30 ਸਾਲ ਪਹਿਲਾਂ ਗਏ ਨੇ। ਇੱਕ ਮੈਂ ਛੋਟੀ ਜਿਹੀ ਪ੍ਰੈਕਟੀਕਲ ਗੱਲ ਦੇ ਵਿੱਚ ਕਹਿੰਦਾ ਕਿ ਮੰਨ ਲਓ ਮੈਂ ਵਾਂ ਜਾਂ ਕੋਈ ਵੀ ਹਾਂ, ਮੇਰਾ ਚਾਚਾ ਤਾਂ ਕੋਈ ਵੀ ਬਾਹਰ ਰਹਿੰਦਾ, ਜਦੋਂ ਅਸੀਂ ਪੰਜਾਬੀ ਜਾਂ ਕੋਈ ਵੀ ਇੰਡੀਆ ਤੋਂ ਬਾਹਰ ਜਾਂਦੇ ਤਾਂ ਉਹ ਇੱਕ ਗੱਲ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ ਕਿ ਤੁਸੀਂ ਆਪਾਂ ਸੈਟਰਡੇ ਸੰਡੇ ਮਿਲਾਂਗੇ ਤਾਂ ਆਪਦਾ ਬ੍ਰੇਕਫਾਸਟ ਬਣਾ ਲਓ ਖਾ ਲਓ। ਜਦੋਂ ਉਹਨਾਂ ਦੇ ਕੋਲ ਟਾਈਮ ਹੀ ਨਹੀਂ ਆ, ਉੱਥੇ ਤਾਂ ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਬਾਰੇ ਕੀ ਪਤਾ, ਇੰਡੀਆ ਦੇ ਹਾਲਾਤਾਂ ਬਾਰੇ ਕੀ ਪਤਾ। ਸਾਡੇ ਇੱਧਰੋਂ ਲੋਕ ਜਾਂਦੇ ਨੇ, ਕੋਈ ਆਪਣੀ ਪਾਰਟੀਆਂ, ਉਹਨਾਂ ਦੀ ਗਲਤੀ ਹੈ 50% ਉਹਨਾਂ ਦੀ, ਲੇਕਿਨ 50% ਗਲਤੀ ਸਾਡੇ ਇੰਡੀਆ ਦੇ ਪੰਜਾਬੀਆਂ ਦੀ ਵੀ ਆ। ਉਹ ਗਲਤੀ ਕੀ ਆ ਕਿ ਸਾਡੇ ਇੱਧਰੋਂ ਕਈ NGOs ਬਣਾ ਕੇ ਜਾਂਦੇ ਨੇ, ਉਹਨਾਂ ਨੂੰ ਜਾ ਕੇ ਜੋ ਦੱਸਦੇ ਨੇ ਕਿ ਸਾਡੇ ਪੰਜਾਬ 'ਚ ਹਾਲਾਤ ਇੱਦਾਂ ਨੇ, ਇੱਦਾਂ ਤੁਸੀਂ ਸਾਡੀ ਮਦਦ ਕਰੋ, ਇੱਕ ਡੋਨੇਸ਼ਨ ਲੈਣ ਦੇ ਚੱਕਰ ਦੇ ਉਹ ਸੋਚਦੇ ਨੇ ਹਾਂ ਇੱਦਾਂ ਦੇ ਹਾਲਾਤ, ਚਲੋ ਅਸੀਂ ਤੁਹਾਡੇ ਨਾਲ ਖੜ੍ਹਦੇ ਹੋ। ਆ ਕੇ ਤਾਂ ਪ੍ਰੈਕਟੀਕਲ ਦੇਖਦੇ ਨਹੀਂ ਕਿਉਂਕਿ ਉਹਨਾਂ ਲੋਕਾਂ ਕੋਲੋਂ ਤਾਂ ਟਾਈਮ ਹੀ ਨਹੀਂ ਹੈ। ਇੱਦਾਂ ਹੀ ਕੁਛ ਪਾਰਟੀਆਂ ਨੇ ਫੰਡ ਲੈਣ ਦੇ ਲਈ NRI ਲੋਕਾਂ ਦੇ ਕੋਲ ਉੱਧਰ ਪੰਜਾਬ ਤੋਂ ਬਾਹਰ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਸਾਡੀ ਮਦਦ ਕਰੋ, ਪੰਜਾਬ 'ਚ ਇਹ ਹਾਲਾਤ ਨੇ, ਕਈ ਡਰੱਗਸ ਦਾ ਮੁੱਦਾ, ਕਦੀ ਫੀਮੇਲ ਫੋਰਟੀਜ਼, ਕੁਛ ਵੀ ਮੁੱਦੇ ਲੈ ਕੇ ਤਾਂ ਉਹਨਾਂ ਦੀ ਸਪੋਰਟ ਲੈਣ ਦੀ ਕੋਸ਼ਿਸ਼ ਕਰਦੇ ਨੇ। ਕੁਝ ਰਾਜਨੀਤਿਕ ਪਾਰਟੀਆਂ ਕਿਸੇ ਵੀ ਤਰ੍ਹਾਂ ਪੰਜਾਬ ਦੀ ਸੱਤਾ 'ਤੇ ਕਾਬਜ਼ ਹੋਣ ਦੇ ਲਈ ਇਸ ਤਰ੍ਹਾਂ ਦੇ ਪ੍ਰੋਪਗੰਡਾ ਰਚ ਰਹੀਆਂ ਹਨ। ਅੱਜ ਪੰਜਾਬ ਦਾ ਯੂਥ ਅਵੇਅਰ ਆ, ਤੁਸੀਂ ਦੇਖੋ ਜੇ ਪੰਜਾਬ ਦਾ ਯੂਥ ਅਵੇਅਰ ਆ ਤਾਂ ਹੀ ਨਵੀਆਂ ਪਾਰਟੀਆਂ ਨਿੱਤਰ ਕੇ ਆ ਰਹੀਆਂ ਅਤੇ ਯੂਥ ਉਹਨਾਂ ਦੇ ਨਾਲ ਤੁਰ ਰਿਹਾ, ਜਾ ਜਾ ਕੇ ਪ੍ਰਚਾਰ ਕਰ ਰਹੇ ਨੇ। ਜੇ ਕੋਈ ਧਾਰਮਿਕ ਸੰਗਠਨ, ਕੋਈ NGO ਬਣਦੇ ਨੇ, ਸਭ ਤੋਂ ਪਹਿਲਾਂ ਯੂਥ ਅੱਗੇ ਹੁੰਦਾ। ਅੱਜ ਸੋਸ਼ਲ ਮੀਡੀਆ 'ਤੇ ਵੀ ਯੂਥ ਆ, ਯੂਥ ਪੂਰਾ ਅਵੇਅਰ ਆ। ਹਾਂ, ਕੁਝ ਪਰਸੈਂਟ ਯੂਥ ਆ ਕਿ ਜਿਹੜੇ ਵਿਗੜੇ ਘਰਾਂ ਦੇ ਨੇ, ਜਿਨ੍ਹਾਂ ਦੇ ਮਾਂ ਬਾਪ ਕੋਲ ਬਹੁਤ ਜ਼ਿਆਦਾ ਪੈਸਾ ਨੇ, ਉਹ ਉਸ ਪੈਸੇ ਦਾ ਮਿਸਯੂਜ਼ ਕਰਕੇ ਮੰਨ ਲਓ ਡਰੱਗਸ ਵਾਲੇ ਪਾਸੇ ਜਾਂਦੇ ਨੇ ਜਾਂ ਮਾੜੀਆਂ ਆਦਤਾਂ ਸੁਸਾਇਟੀ ਦੇ ਵਿੱਚ ਜਾਂਦੇ ਨੇ, ਤਾਂ ਕੁਛ ਲੋਕ ਆਪਣੇ ਆਪ ਨੂੰ ਸੱਤਾ ਦੇ ਵਿੱਚ ਲੈ ਕੇ ਆਉਣ ਦੇ ਲਈ ਤਾਂ ਉਹ ਸਾਰੀ ਯੂਥ ਨੂੰ ਟੋਟਲ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਉਹਨਾਂ ਨੂੰ ਚਾਹੀਦਾ ਕਿ ਥੋੜ੍ਹੇ ਸਹੀ ਅੰਕੜੇ ਦੇ ਉੱਤੇ ਆ ਕੇ ਜੋ ਯੂਥ ਸਹੀ ਆ ਉਹਨਾਂ ਦੀ ਰਿਸਰਚ ਕੀਤੀ ਜਾਵੇ, ਜੋ ਯੂਥ ਗਲਤ ਆ ਉਹਨਾਂ ਦੀ ਰਿਸਰਚ, ਉਹ ਅੰਕੜਾ ਇੱਕ ਸਾਹਮਣੇ ਲਿਆਂਦਾ ਜਾਵੇ ਜਿਹਦੇ 'ਚ ਇੱਕ ਯੂਥ ਦੀ ਛਵੀ ਵੀ ਅੱਛੇ ਤਰੀਕੇ ਨਾਲ ਸਾਹਮਣੇ ਆ ਸਕੇ। ਪੰਜਾਬ ਇੱਕ ਖੁਸ਼ਹਾਲ ਅਤੇ ਤਰੱਕੀ ਪਸੰਦ ਸੂਬਾ ਹੈ। ਇੱਥੋਂ ਦਾ ਯੂਥ, ਇੱਥੋਂ ਦੇ ਲੋਕ ਬੜੇ ਹੀ ਸੂਝਵਾਨ ਅਤੇ ਜਾਗਰੂਕ ਹਨ, ਜੋ ਕਿ ਬੜੀ ਮਿਹਨਤ, ਲਗਨ ਅਤੇ ਇਮਾਨਦਾਰੀ ਨਾਲ ਆਪਣੇ ਘਰ ਪਰਿਵਾਰ ਅਤੇ ਆਪਣੇ ਸੋਹਣੇ ਪੰਜਾਬ ਲਈ ਲਗਾਤਾਰ ਕੰਮ ਕਰ ਰਹੇ ਹਨ। ਪੰਜਾਬ ਦੀ ਖੂਬਸੂਰਤੀ ਹੀ ਹੈ ਕਿ ਇਸਦਾ ਨਾਂ ਸੁਣਦਿਆਂ ਹੀ ਹਰ ਕਿਸੇ ਦਾ ਦਿਲ ਹਿਲੋਰੇ ਮਾਰਨ ਲੱਗ ਪੈਂਦਾ ਹੈ। ਅੱਜ ਆਪਣੇ ਵਿਰਸੇ ਦੇ ਰੰਗ ਦੇ ਵਿੱਚ ਰੰਗਿਆ ਹਰ ਪੰਜਾਬੀ ਬੜਾ ਹੀ ਖੁਸ਼ਭਾਗ ਨਜ਼ਰ ਆਉਂਦਾ ਹੈ। ਅੱਜ ਜਦ ਪੂਰੀ ਦੁਨੀਆ ਤਕਨੀਕੀ ਕ੍ਰਾਂਤੀ ਦੀ ਚਪੇਟ ਵਿੱਚ ਹੈ, ਹਰ ਕੋਈ ਤਰੱਕੀ ਦੀਆਂ ਨਵੀਆਂ ਮੰਜ਼ਿਲਾਂ ਤੈਅ ਕਰ ਰਿਹਾ ਹੈ, ਤਾਂ ਆਪਣਾ ਕਲਚਰ, ਆਪਣਾ ਵਿਰਸਾ ਕਿਤੇ ਪਿੱਛੇ ਛੁੱਟਦਾ ਜਾ ਰਿਹਾ ਹੈ। ਅੱਜ ਦੀ ਪੀੜ੍ਹੀ ਆਪਣੀਆਂ ਜੜ੍ਹਾਂ ਤੋਂ ਟੁੱਟਦੀ ਜਾ ਰਹੀ ਹੈ, ਆਪਣੇ ਮੂਲ ਤੋਂ ਪਛਾਣ ਭੁੱਲਦੀ ਜਾ ਰਹੀ ਹੈ। ਇਸੇ ਸੋਚ ਨੂੰ ਸਾਹਮਣੇ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਬੜਾ ਹੀ ਸ਼ਾਨਦਾਰ ਉਪਰਾਲਾ ਕੀਤਾ ਹੈ ਸਾਡਾ ਪਿੰਡ ਦੇ ਰੂਪ ਦੇ ਵਿੱਚ। ਸਾਡਾ ਪਿੰਡ ਇਹ ਇੱਕ ਵਿਲੇਜ ਰਿਸੋਰਟ ਹੈ। ਇਹ ਹਮਨੇ ਇੱਕ ਪੰਜਾਬੀ ਸੱਭਿਅਤਾ ਕੇ ਉੱਪਰ, ਸੱਭਿਆਚਾਰ ਕੇ ਉੱਪਰ ਇੱਕ ਕਾਨਸੈਪਟ ਬਣਾਇਆ ਥਾ ਔਰ ਉਸੀ ਕੇ ਉੱਪਰ ਹਮਨੇ ਕਾਮ ਕੀਆ ਹੈ। ਔਰ ਇਹ ਬੇਸਿਕਲੀ ਪੰਜਾਬੀ ਟ੍ਰੈਡੀਸ਼ਨ ਜੋ ਹੈ, ਜਿਵੇਂ ਮੱਕੀ ਕੀ ਰੋਟੀ, ਸਰਸੋਂ ਕਾ ਸਾਗ ਹੈ, ਫਾਰਮਰ ਕਾ ਘਰ ਹੈ, ਫੁਲਕਾਰੀ ਹੈ, ਔਰ ਇਹ ਬਹੁਤ ਸਾਰੀ ਚੀਜ਼ਾਂ ਹੈ ਜੋ ਹਮ ਲੋਕੋਂ ਨੇ ਯਹਾਂ ਪੇ ਲਾਈ ਹੈ, ਜੋ ਅੱਜ ਕੱਲ੍ਹ ਕੇ ਜ਼ਮਾਨੇ ਮੇਂ ਲੁਪਤ ਹੋ ਚੁੱਕੀ ਹੈ, ਬਹੁਤ ਕਮ ਦੇਖਨੇ ਕੋ ਮਿਲਤੀ ਹੈ, ਤੋ ਹਮਨੇ ਉਸੇ ਯਹਾਂ ਸ਼ੋਕੇਸ ਕੀਆ ਹੈ। ਸਾਡਾ ਪਿੰਡ ਪੂਰੇ ਪੰਜਾਬੀ ਵਿਰਸੇ ਦੀ ਨੁਮਾਇੰਦਗੀ ਕਰਦਾ ਨਜ਼ਰ ਆਉਂਦਾ ਹੈ। ਇੱਥੇ ਆ ਕੇ ਇੰਝ ਜਾਪਦਾ ਜਿਵੇਂ ਅਸੀਂ ਕਿਸੇ ਟਾਈਮ ਮਸ਼ੀਨ ਵਿੱਚ ਬੈਠ ਕੇ ਵਰਤਮਾਨ ਤੋਂ ਪੁਰਾਣੇ ਸਮਿਆਂ ਵਿੱਚ ਪਹੁੰਚ ਗਏ ਹੋਈਏ। ਇੰਸਟੈਂਟ ਜ਼ਿੰਦਗੀ ਜਿਉਣ ਦੀ ਚਾਹਵਾਨ ਨਵੀਂ ਪੀੜ੍ਹੀ ਜਦ ਇੱਥੇ ਕਦਮ ਰੱਖਦੀ ਹੈ ਤਾਂ ਉਸਦੀ ਮੁਲਾਕਾਤ ਆਪਣੇ ਬੀਤੇ ਕੱਲ੍ਹ ਦੇ ਨਾਲ ਹੁੰਦੀ ਹੈ। ਆਪਣੀ ਮਹਾਨ ਪਰੰਪਰਾਵਾਂ, ਰੀਤੀ ਰਿਵਾਜ, ਰਹਿਣ ਸਹਿਣ ਅਤੇ ਸੁਖੀ ਅਤੇ ਠਹਿਰਾਵ ਵਾਲੀ ਜ਼ਿੰਦਗੀ ਵੇਖ ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀ ਸਾਫ਼ ਝਲਕਦੀ ਨਜ਼ਰ ਆਉਂਦੀ ਹੈ। ਕਾਫੀ ਚੀਜ਼ਾਂ ਯਹਾਂ ਪਰ ਹੈ ਜੋ ਮਜ਼ਾ ਆਇਆ ਦੇਖ ਕੇ, ਔਰ ਹਮਾਰੇ ਆਨੇ ਵਾਲੀ ਜਨਰੇਸ਼ਨ ਜੋ ਹੈ ਉਹ ਬੱਚੇ ਸਿੱਖੇਂਗੇ ਕਿ ਹਮਾਰੇ 100 ਈਅਰਸ ਬੈਕ ਕਿਆ ਕਲਚਰ ਹੋਤਾ ਥਾ, ਕਿਆ ਚੀਜ਼ਾਂ ਪੰਜਾਬ ਮੇਂ ਚਲਤੀ ਥੀ, ਤੋ ਬਹੁਤ ਅੱਛਾ ਲਗਾ ਹੈ।
कुकिंग सिखाई है कि कैसे पहले हम आटे को वो करते थे, चंकिंग एंड ग्राइंड करते थे, तो बहुत अच्छा दिखाया है और बच्चों को काफ़ी कुछ लर्निंग मिली है। पुरानी कार्स, पुराने जो गैजेट्स वो भी दिखाए हैं यहाँ पर। साडा पिंड विच साडी मुलाकात हुंदी है पुराने समय विच आम वरतों आने वाली आम चीज़ों के नाल, जड़ियाँ हुण दे समय दे नाल नाल अलोप हो चुकी हैं। पुराने चरखे, आटा चक्की, कोलू, पुराने गड्ढे, पखे ते मन परचाउण दे लई बायोस्कोप इत्थे वेखण नूं मिलदे हन। अजकल दे बच्चियां दे लई इह सब किसे अचंभे तों घट नहीं हन। इत्थे इक बरात घर वी बनिया होया है जिथे पुराने समयां दे विच बाहरों पिंड विच विआउण दे लई आईआं जंझां ठहराईआं जांदीआं सन। पंजाब दे घरां दे चुल्हे चौंके दे वी इत्थे दर्शन हुंदे हन ते नाल ही तुसी पंजाब दे देसी जायके नूं वी इत्थे चख सकदे हो। साग ते मक्की दी रोटी ते चाटी दी लस्सी दा वी भरपूर आनंद माण सकदे हो। साडा पंजाब सच विच साडे बीते कल दी पछाण है। सानू अपने पिछोकड़ दे नाल जोड़न दा सच्चा यतन है। तेज़ रफ्तार जिंदगी तों इत्थे आके इंज जापदा है कि जिवें जिंदगी ठहर गई होवे। घट जरूरतां ते थोड़ियां उम्मीदां वाली अपनी पुरानी जिंदगी वेख के अज दी भज दौड़ वाली जिंदगी बेमकसद जापदी है।